जी अस्सलाम वालेकुम दोस्तों, तुसी वेख रहे हो टी एस नाली टीवी यूट्यूब चैनल ते फेसबुक टी एस नाली टीवी डेयरी एंड एग्री केयर बस इधर ही पाकिस्तान डेयरी ठीक फार्म एसोसिएशन फेसबुक ग्रुप। अज असी मौजूद हैं हाजी शोकर डोगर साहब ऑफ मुल्तान, उन्होंने कोल असी मौजूद हाँ। हाजी साहब के कट्टियां के बड़े रेट लगते हैं, 15 लाख, 20 लाख, 13 लाख, 14 लाख। अज की इस वीडियो के हाजी साहब को नसंडियां के बारे पूछांगे और यह पूछांगे कि हाजी साहब थोड़े कट्टियां के इन्ने रेट लगते हैं, की वजह है, की इन्हां दी पेडिग्री है, की इन्हां दा रिकॉर्ड है, क्योंकि बाकी लोगों को भी संडे तो है ने और बाकी मझा भी दुध कर दियां ने काफ़ी मझा, तो इन्होंने कि ऐसी खास चीज़ है जिस वजह तो इन्होंने रेट ज़्यादा ने। पहले हाई साहब को चलने हैं। अस्सलाम वालेकुम हाई साहब। वालेकुम अस्सलाम हाई साहब, तुहानू सारे लोग जानते हैं, तारफ की तो जरूरत नहीं। यह थोड़े को दो बुल ने, इन्हों का बादल का कट्टा थोड़े को मौजूद है और उसका दसिया गया, सू पता चलिया जी बड़ा ढेर सारे पैसे लग गए, बड़ा रेट लगा रुस्तम का, ਉਹ ਜ਼ਰਾ ਦੱਸੋ ਕਿ ਕੀ ਵਜ੍ਹਾ ਹੈ, ਕਿਉਂ ਇਹਨਾਂ ਰੇਟ ਤੁਸੀਂ ਡਿਮਾਂਡ ਕਰ ਰਹੇ ਹੋ ਜਾਂ ਕਿਉਂ ਲੋਕ ਇਹਨਾਂ ਪੈਸਾ ਤੁਹਾਨੂੰ ਆਫਰ ਕਰ ਰਹੇ? ਇਹ ਤੇ ਹੁਣ ਭਾਈ ਜਾਨ, ਪਹਿਲੇ ਤਾਂ ਮੈਂ ਦੋਸਤਾਂ ਨੂੰ ਸਲਾਮ ਪੇਸ਼ ਕਰਦਾ। ਮੇਰਾ ਭਾਈ ਹਾਜੀ ਸਈਦ ਹੁਤਿਆਣਾ ਸਾਹਿਬ ਤੇ ਬੇਸ਼ੁਮਾਰ ਹੋਰ ਦੋਸਤ ਜਿੰਨੇ ਵੇਖਣ ਵਾਲੇ ਨੇ, ਇੰਡੀਆ ਵਾਲੇ, ਪਾਕਿਸਤਾਨ ਵਾਲੇ, ਸਾਡੇ ਸਾਰੇ ਦੋਸਤਾਂ ਨੂੰ, ਇੱਕ ਇੱਕ ਦਾ ਨਾਂ ਤਾਂ ਲੈ ਨਹੀਂ ਸਕਦਾ क्यों, बेशुमार पूरे पाकिस्तान, पूरी दुनिया, जिस तरह ये जड़े लोग बाहर देख रहे ने, मुल्क अपने साडे पाकिस्तान तो बाहर बैठे ने या अपना पाकिस्तान च ने, साडे जिन्ने शौकीन मझां दे साना दे, इंडिया चढ़दा पंजाब हो गया, साडे सारे कुल्लो हम दोस्त जिन्ने देखते ने, मैं सब नू सलाम पेश करदा। जिहड़ा वो हाजी सईद हुतियाणा साहब नू मेरी तरफों सर उन्हों भी सलाम पेश, ते ओ भाई शब्बू सणपाल किंग ऑफ ओ रावी उन्हें भी सलाम पेश करदा। ते जनाब ने पूछा वो रुस्तम दा सवाल, जी जी, जेड़ा रुस्तम बच्चे दे पैसे लगे ने भी मैं दिता नहीं, वो वाकई गल तुहाडी ठीक है। आई साहब कितने पैसे लगे ने? ओ मैं हुण इंज गल करा ना, दस दियो, कोई नहीं मसला, जिन्ने लाया वो भी मौजूद ने, वो मौजूद ने, वो लोगों तो पूछो, मैं दसा ना ते ओ फिर ओ लोग तुहानू आप दसणगे, ठीक हो गया भाई किन्ने लगे ने। ओ जिहड़े ए सारा पुछ लेने कि जिहड़े कट्टे तुसीं अगे वेचे ने 15 लाख तक तुसीं वेचे ने जी, ओ उहनां तों उत्ते लगे ने? उहनां तों उत्ते लगे ने, जिहड़ा रुस्तम बच्चा है ना जी, ओ इहदा इहदी इह दोनां दी भैण है जिहड़ी फिरदौस ही नो है। अच्छा, उहदा पुत्तर है ते इधरों इस बाबर थ्री दा पुत्तर है। अच्छा, बाबर थ्री दा जिहड़ा रुस्तम बच्चा है जी जी, जिहड़ा जनाब ने पुछिया अगे सवाल भाई, ओ इहनां दे ओ मतलब की वजह इन्ने महंगे क्यों ने, की इन्हां दी पेडिग्री है, की रिकॉर्ड है, की इन्हां दा रिकॉर्ड, इन्हां दा डिग्री है मेरे कोल, वो रुस्तम दा प्यो है अपना बाबर थ्री जी जी, बाबर थ्री दा प्यो है बाबर टू, बाबर टू दा प्यो है बाबर वन, बाबर वन दा जड़ा प्यो है वो मलंग, मलंग दा प्यो है भोला, भोले दा प्यो है एक खुंडा सान नीली, ते मैं पहले भी कई दोस्तों नूं दस्सिया जी जी, मदरे भट्टी और नब्बू बोधले कोल इक पुरानी खुंडा सान है जेड़ा पीर इसरार कोल एक मलूक माई दुंदी थी बड़ी पुरानी, 20 साल पहले पहले दी गल है, हाजी अहमद जट मंडी बहुद्दीन, वह लै गए थे 2 लाख रुपए की, बहुत 20 साल पहले दी गल दसदा जी, बहुत कमाल दी माई थी। अलहमदुल्ला इन्हां साना दा ना भाई जान जी, इन्हां दा मैं कोई सत तो अठ नस्लां नूं जानना, इन्हां दे प्यो यह तुहानूं जिवें दस्सिया सारियां मैं रिकॉर्ड इन्हां दे जी जी, ये जेड़ा रुस्तम है वो मलंग बच्चा है ना जी जी, ओदी मां है फरदौस हीनो जेड़ी जनाब ने हुण मूवी बनाई। अच्छा हाजी साहब जरा ये दस्या जे जी, इन्हें दे तुसीं 7-8 नस्लां नूं जानदे हो जी, इन्हें दे 7-8 नस्लां दे विच 3 लीटर प्लस दुध है अलहमदुलिल्लाह। ये अगर दोस्त कोई पुरानियां मेरियां मझां दा जेड़ी 2020 च गईयां ने मुकाबले जी जी, इक राणी मझ इक हीनो, वो भी बाबर टू बाबर वन दियां दियां थियां, वो इस दियां भैणां थियां। अच्छा, जिहड़ियां मैं मुकाबले लै गया जी जी, इस तो अलावा पहले भी एक बुलबुल मज गई जी जी, वह भी इस इहदी धी थी। अलहमदुलिल्लाह मैं बे कम से कम ना यादा नहीं कहना, मैं घट तो घट भी मेरिया 14 मझां ने जिहड़ियां वड्डे बाबर वन दियां या मलंग दियां 30 लीटर तो उत्ते अलहमदुलिल्लाह दुध कीता है। ठीक हो गया। अच्छा आई साहब ये ਇਹਨਾਂ ਦੋਵਾਂ ਦੀ ਮਾਂ ਇੱਕ ਹੈ ਜੀ, ਮਾਂ ਦੋਨਾਂ ਦੀ ਇੱਕ ਹੈ, ਇੱਕ ਬਾਬਰ 1 ਦਾ ਇੱਕ ਬਾਬਰ 2 ਦਾ। ਅੱਛਾ ਇਹ ਦੱਸੋ ਇਹਨਾਂ ਦੋਵਾਂ ਚ ਚੰਗਾ ਕਿਹੜਾ ਹੈ?
ਬਹਰਲ ਦੇਖੋ ਜੀ ਬਲੱਡ ਤੇ ਹੈ ਇੱਕੋ ਹੀ, ਬਹਰਲ ਜਿਹੜਾ ਮੈਨੂੰ ਤੁਹਾਨੂੰ ਜ਼ਿਆਦਾ ਪਸੰਦ, ਜਿਹੜਾ ਮੈਨੂੰ ਜ਼ਿਆਦਾ ਪਸੰਦ ਹੈ ਨਾ ਜੀ ਜੀ, ਉਹ ਬਾਬਰ 3 ਪਸੰਦ ਹੈ। ਅੱਛਾ ਬਾਬਰ ਮੈਨੂੰ ਨਹੀਂ ਪਸੰਦ ਹੈ, ਇਧਰ ਸੁਣੋ ਜੀ ਜੀ, ਕੱਲ ਹਾਜੀ ਸਈਦ ਉਤਿਆਣਾ ਸਾਹਿਬ ਆਏ ਨੇ, ਉਹਨਾਂ ਨੇ ਵੀ ਜੋਟੇ ਵੇਖ ਕੇ ਉਹਨਾਂ ਨੇ ਵੀ ਇਹੀ ਕੀਤਾ ਹੈ ਬਈ ਯਾਰ ਬਾਬਰ 3 ਜ਼ਿਆਦਾ ਮੈਨੂੰ ਪਸੰਦ ਹੈ। ਮੈਨੂੰ ਕਹੇ ਸਾਰੇ ਉਹ ਆਪਣਾ ਤਾਰਕ ਨਹੀਂ ਗੁੱਜਰ ਸਾਹਿਬ, ਉਹਦਾ ਭਾਈ ਖਾਲਸ ਸਾਹਿਬ ਆਏ ਨੇ, ਬੇਸ਼ੁਮਾਰ ਇਸ ਤਰ੍ਹਾਂ ਦੋਸਤ ਰੋਜ਼ਾਨਾ ਹੀ ਜੀ ਜੀ, ਤੇ ਉਹ ਇਹ ਪਸੰਦ ਇਹਨੂੰ ਕਰਦੇ ਨੇ। ਬਹਰਲ ਜਿਹੜਾ ਬਾਦਲ ਹੈ ਨਾ ਜੀ ਜੀ, ਬਾਦਲ ਦੀਆਂ ਤੁਹਾਨੂੰ ਧੀਆਂ ਦਿਖਾਣਾ ਕੋਈ, ਅਲਹਮਦੁਲਿਲਾ ਮੇਰੇ ਕੋਲ ਵੀਕ ਹੈ ਧੀਆਂ ਇਹਦੀਆਂ, ਤੇ ਉਹ ਵੀ ਦਿਖਾਣਾ ਇਨਸ਼ਾਅੱਲਾ। ਜਿਹੜੇ ਸਾਡੇ ਦੋਸਤ ਕਹਿੰਦੇ ਨੇ ਨਾ ਜੀ ਜੀ ਬਈ ਜੋਟਿਆਂ ਦਾ ਅਸਰ, ਅਲਹਮਦੁਲਿਲਾ ਜੋਟਿਆਂ ਦਾ ਅਸਰ ਪਹਿਲੇ ਬਾਬਰ 2 ਦੀਆਂ ਧੀਆਂ ਦਾ ਦਿਖਾਇਆ ਜੀ ਜੀ, ਐ ਤੁਸੀਂ ਜਦੋਂ ਮੱਝਾਂ DCF ਨੇ ਚੁਆਈਆਂ ਨੇ ਜੀ ਜੀ, ਕੇ 30 ਲੀਟਰ ਦੁੱਧ ਨਹੀਂ ਕੀਤਾ ਕੀਤਾ ਜੀ, ਤੋ ਐਵੇਂ ਗੱਲ ਆ। ਜਿਹੜੀਆਂ ਬਾਬਰ 1 ਦੀਆਂ ਧੀਆਂ ਨੇ ਵੀ 30 ਲੀਟਰ ਤੋਂ ਉੱਤੇ ਕੀਤਾ ਹੈ, ਜਿਹੜੀਆਂ ਬਾਬਰ 2 ਦੀਆਂ ਧੀਆਂ ਨੇ ਉਹਨਾਂ ਨੇ ਵੀ 30 ਲੀਟਰ ਤੋਂ ਉੱਤੇ ਕੀਤਾ ਹੈ ਇਨਸ਼ਾਅੱਲਾ। ਅੱਲਾ ਦੇ ਫਜ਼ਲੋ ਕਰਮ ਨਾਲ ਇਹ ਬਾਦਲ ਦੀਆਂ ਧੀਆਂ ਸੋਹਣ ਵਾਲੀਆਂ ਨੇ, ਇਹ ਵੀ ਅੱਲਾ ਦੇ ਫਜ਼ਲੋ ਕਰਮ ਨਾਲ 30 ਲੀਟਰ ਤੋਂ ਉੱਤੇ ਕਰਨਗੀਆਂ ਦੁੱਧ। ਠੀਕ ਹੋ ਗਿਆ ਜੀ ਹਾਜੀ ਸਾਹਿਬ, ਜਰਾ ਇਸ ਤੇ ਰੋਸ਼ਨੀ ਪਾਓ ਜੀ, ਇਹਨਾਂ ਦੀ ਮਾਂ ਹਿੰਨੂ ਹੈ ਜੀ ਦੋਵਾਂ ਦੀ ਜੀ, ਜੋ ਇੱਕ ਦਾ ਬਾਬਰ 1 ਹੈ ਔਰ ਬਾਬਰ 2 ਹੈ ਜੀ ਜੀ। ਅੱਛਾ, ਇਹਨਾਂ ਦੀ ਥੋੜਾ ਜਿਹਾ ਨੀਲੀ ਤੇ ਰਾਵੀ ਦਾ ਬੜਾ ਅੱਜ ਕੱਲ ਨਾ ਚੱਲਿਆ ਹੈ, ਤੁਸੀਂ ਇਹ ਕਿਹੜੀ ਨਸਲ ਕਲੇਮ ਕਰਦੇ ਹੋ? ਇਹ ਹਿਨੋ ਮੱਝ ਨੀਲੀ ਦੀ ਸੀ ਜਾਂ ਰਾਵੀ ਦੀ? ਪਿਓਰ ਨੀਲੀ ਦੀ ਸੀ। ਕੋਈ ਬੰਦੇ ਅਗਰ ਇਹ ਕਾਫੀ ਦੋਸਤਾਂ ਤੋਂ ਬੇਸ਼ੁਮਾਰ ਨੂੰ ਪਤਾ ਹੈ ਨਾ ਜੀ ਜੀ, ਇਹ ਪਿਓਰ ਨੀਲੀ ਦੀ ਮੱਝ ਸੀ। ਅੱਛਾ, ਹਿਨੋ ਮੱਝ ਜਿਹੜੀ ਹੈ ਇਹ ਪਿਓਰ ਨੀਲੀ ਦੀ, ਤੇ ਬਾਬਰ ਦੀ ਮੈਂ ਨਾਨੀ ਨੂੰ ਵੀ ਜਾਣਦਾ ਜੀ ਜੀ। ਅੱਛਾ, ਬਾਬਰ ਦੀ ਮਾਂ ਨੂੰ ਵੀ ਜਾਣਦਾ। ਇਹ ਪਤਾ ਕੀ ਹੈ, ਜਿਹੜੇ ਸਾਡੇ ਨਵੇਂ ਦੋਸਤ ਸ਼ੌਕੀਨ ਪੈਦਾ ਹੋਏ ਨੇ ਨਾ ਜੀ ਜੀ, ਉਹ ਸਾਡੇ ਸ਼ੌਕੀਨ ਗੱਲ ਸਮਝਦੇ ਨਹੀਂ, ਸੋਚਦੇ ਨਹੀਂ ਜੀ ਜੀ, ਉਹ ਇੰਜ ਹੀ ਕਰ ਦਿੰਦੇ ਨੇ ਨਾ। ਮੇਰੇ ਕੋਲੋਂ ਪੁੱਛੋ ਨਾ, ਮੈਂ ਅਲਹਮਦੁਲਿਲਾ ਮੇਰਾ ਬਚਪਨ ਥਾ, ਮੈਂ ਜਦੋਂ ਇਹ ਸ਼ੌਕ 'ਚ ਜਿਹੜੇ ਪੁਰਾਣੇ ਬੰਦੇ ਉਹ ਤਾਂ ਸਾਰੇ ਜਾਣਦੇ ਨੇ, ਇਹ ਉਹਨਾਂ ਨੂੰ ਪੁੱਛੋ ਵੀ ਮੈਂ ਇਹ ਜਿਹੜੀ ਹੀਨੋ ਮੱਝ ਹੈ ਨਾ ਪਿਓਰ ਬਲੱਡ ਲੈਣ, ਉਹ ਪਿਓਰ ਨੀਲੀ ਮੱਝ ਹੈ। ਠੀਕ ਹੋ ਗਿਆ। ਤੇ ਬਾਬਰ 2 ਜਿਹੜਾ ਬਾਬਰ 2 ਹੈ ਉਹ ਬਾਬਰ ਇਹਦਾ ਪੁੱਤਰ ਥਾ ਨਾ? ਨਹੀਂ ਨਹੀਂ, ਉਹ ਨਸਲ ਵਾਈਜ਼ ਮੈਂ ਪਿਓਰ ਨਸਲ ਨੀਲੀ, ਪਿਓਰ ਨੀਲੀ, ਪਿਓਰ ਨੀਲੀ। ਅੱਛਾ, ਇਹ ਤੁਹਾਡੇ ਕੋਲ ਇਹ ਮੇਰਾ ਨਾ, ਇਹ ਭਾਈਜਾਨ ਜਿਹੜੇ ਪੁਰਾਣੇ ਲੋਕ ਨੇ ਨਾ ਜੀ, ਇਹ ਉਹਨਾਂ ਨੂੰ ਪੁੱਛੋ ਵੀ ਹਾਈ ਸ਼ੌਕਤ ਨੇ ਪਹਿਲੇ ਮੱਝਾਂ ਜਿਹੜੀਆਂ ਪੁਰਾਣੀਆਂ ਮੱਝਾਂ ਜੀ ਜੀ ਬਈ ਉਹ ਨੀਲੀ ਤੋਂ ਉਸ ਟਾਈਮ ਦੇ ਵਿੱਚ, ਹੁਣ ਤੇ ਮੱਝ ਉਸ ਤਰ੍ਹਾਂ ਦੀ ਬੜੀ ਔਖੀ ਪੈਦਾ ਹੁੰਦੀ ਹੈ ਜੀ ਜੀ, ਉਸ ਜ਼ਮਾਨੇ ਜਿਹੜੀ ਮੱਝ ਅਲਹਮਦੁਲਿਲਾ ਉਹ ਲੈ ਕੇ ਆਉਂਦੀ ਨੇ, ਉਹੋ ਜਿਹੀਆਂ ਮੱਝਾਂ ਤੇ ਅੱਜ ਹੈ ਹੀ ਨਹੀਂ। ਉਹ ਮੱਝਾਂ ਅਲਹਮਦੁਲਿਲਾ ਅੱਜ ਲੋਕ ਅਸੀਂ ਐਡੇ ਜ਼ੋਰ ਲਾ ਕੇ 30-30 ਲੀਟਰ ਕਰਾਉਂਦੇ ਆ, ਉਹ ਮੱਝਾਂ ਯਕੀਨ ਕਰੋ ਬਈ ਇੰਜ ਮਾਲ ਚ ਵੰਡਾ ਤਾਂ ਪੱਠਾ ਚਾਰਾ ਤੇ ਚੰਗਾ ਕਰਕੇ ਨਾ ਉਹ ਇੰਜ 30 ਲੀਟਰ ਦੁੱਧ ਦੇਣ ਵਾਲੀਆਂ ਸੀ, ਉਹੋ ਜਿਹੀਆਂ ਤਾਂ ਮੱਝਾਂ ਹੀ ਹੁਣ ਕੋਈ ਨਹੀਂ। ਅੱਛਾ ਜੀ ਸਾਹਿਬ, ਤੁਸੀਂ ਕਹਿੰਦੇ ਹੋ ਦੋਵੇਂ ਬੁੱਲ ਤੁਹਾਡੇ ਨੀਲੀ ਨੇ, ਪਿਓਰ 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 ਨੀਲੀ ਨੇ, ਤੇ ਇਹਨਾਂ ਦੇ ਅੱਗੇ ਜਿਹੜੇ ਬੱਚੇ ਆ ਰਹੇ ਨੇ ਪਿਓਰ ਨੀਲੀ ਆ? ਨਹੀਂ ਨਹੀਂ, ਉਹਨਾਂ ਦੇ ਮੈਂ ਇਹ ਪੁੱਛ ਰਿਹਾ ਜੀ ਕਿ ਬਾਬਰ 2 ਦੇ ਬੱਚੇ ਤੇ ਆ ਕੇ ਲੋਕਾਂ ਨੇ ਵੇਖ ਲਿਆ, ਬਾਬਰ 1 ਦੇ ਵੇਖੇ ਨੇ, ਮਲੰਗ ਦੇ ਵੇਖੇ ਨੇ, ਬਾਬਰ 1 ਦੇ ਦੇਖੇ ਨੇ, ਬਾਬਰ 2 ਦੀਆਂ ਵੇਖ ਲਈਆਂ ਨੇ ਜੀ ਜੀ। ਅੱਛਾ ਜੀ ਸਾਹਿਬ, ਕੱਲੇ ਮੈਨੇ ਨਹੀਂ ਵੇਖੀਆਂ ਜੀ ਜੀ, ਸਾਰੇ ਜਾਣਦੇ, ਇਹ ਸਾਰਾ ਜਾਣ ਜਾਣ ਦਾ ਗੱਲ ਸੁਣੋ ਜੀ ਜੀ, ਇਹਨਾਂ ਦੀ ਮਾਂ ਫਿਰਦੌਸ ਨੂੰ, ਮਲੰਗ ਬੱਚਾ ਜਿਹੜਾ ਉਹਦੀ ਮਾਂ ਨੂੰ ਸਾਰੇ ਜਾਣਦੇ ਨੇ ਜੀ ਜੀ, ਜਿਹੜਾ ਇਹਦੀ ਮਾਂ ਹੈ ਮੈਟਰੋ ਹੀਨੋ ਉਹਨੂੰ ਸਾਰੇ ਜਾਣਦੇ ਨੇ, ਉਹ 2013 'ਚ ਫਸਟ ਆਈ। ਜਿਹੜੀ ਮੱਝ ਬਾਬਰ 2 ਦੀ ਮਾਂ ਹੈ ਬਾਗ, ਉਹ 2002 'ਚ ਭਾਈ ਅਮਜਦ ਦੇ ਮੁਕਾਬਲੇ ਫਸਟ ਹੈ, ਉਹਨੂੰ ਜਾਣਦੇ ਨੇ। ਜਿਹੜੀ ਬਾਬਰ 1 ਦੀ ਮਾਂ ਸੀ ਰਾਣੀ, ਉਹਨੂੰ ਜਾਣਦੇ ਨੇ, ਮਲੰਗ ਦੀ, ਭੋਲੇ ਦੀ, ਇਹ ਸਾਰੇ ਦੋਸਤ ਪੁਰਾਣੇ ਸਾਰੇ ਜਾਣਦੇ ਨੇ ਭਾਈ। ਅੱਛਾ ਜੀ ਸਾਹਿਬ, ਇੱਕ ਸਵਾਲ ਹੈ ਜੀ ਕਿ ਬਾਬਰ 2 ਦੇ ਬੱਚੇ ਵੀ ਤੁਹਾਡੇ ਕੋਲ ਆ ਗਏ, ਬਾਬਰ 1 ਦੇ ਵੀ ਸਾਰੇ ਆ ਗਏ, ਹੁਣ ਬਾਦਲ ਦੇ ਅੱਗੇ ਜਾਨਵਰ ਬੱਚੇ ਜਿਹੜੇ ਨਾ ਜਿਹੜੇ ਜਿੰਨੇ ਪਿੱਛੇ ਤਿਆਰ ਹੋ ਰਹੀਆਂ ਨੇ, ਹਾਂ ਮੈਂ ਉਹ ਦੱਸਣਾ, ਤੁਸੀਂ ਕੀ ਤੋਕੋ ਕਰ ਰਹੇ ਹੋ ਕਿ ਇਹ ਜਿਹੜੇ ਇਹਦੇ ਬੱਚੇ ਹੋਣਗੇ ਉਹ ਇਹਨਾਂ ਤੋਂ ਦੁੱਧ ਜ਼ਿਆਦਾ ਕਰਨਗੇ ਜਾਂ ਉਤਨਾ ਹੀ? ਇਹ ਅੱਜ ਇੱਕ ਗੱਲ, ਜਿਹੜੀ ਸਵਾਲ ਤੁਸੀਂ ਪੁੱਛਿਆ, ਮੈਂ ਤੁਹਾਨੂੰ ਇਹਦਾ ਬੜਾ, ਜ਼ਰਾ ਕੈਮਰਾ ਕਰੀਬ ਕਰ ਲਓ, ਬੜਾ ਦੋਸਤ ਜਿਹੜੇ ਸਾਡੇ ਨਵੇਂ ਹੈ ਨਾ ਜੀ ਜੀ, ਮੈਂ ਉਹਨਾਂ ਨੂੰ ਗੱਲ ਦੱਸਣਾ ਚਾਹਨਾ। ਇੱਕ ਤੇ ਮੈਂ ਇਕੱਲਾ ਨਹੀਂ ਕਹਿੰਦਾ, ਜਿਹੜੀਆਂ ਇਹਦੀਆਂ ਧੀਆਂ ਨੇ ਹੁਣ ਜੀ ਜੀ, ਮੈਂ ਜਨਾਬ ਨੂੰ ਵੀ ਦਿਖਾਣਾ ਜੀ ਜੀ। ਅਲਹਮਦੁਲਿਲਾ ਬਾਬਰ 1 ਦੀਆਂ, ਮਲੰਗ ਤੋਂ ਵੀ, ਬਾਬਰ 1 ਤੋਂ ਵੀ, ਬਾਬਰ 2 ਤੋਂ ਵੀ, ਇਹ ਉਹਨਾਂ 3-4 ਸਾਲਾਂ ਤੋਂ ਇਹਨਾਂ ਦੀਆਂ ਧੀਆਂ ਰਿਕਾਰਡ ਵੀ ਜ਼ਿਆਦਾ ਕਰਨਗੀਆਂ, ਖੂਬਸੂਰਤ ਵੀ ਜ਼ਿਆਦਾ ਹੋਣਗੀਆਂ। ਅੱਜ ਤੋਂ ਇੱਕ ਹੋਰ ਗੱਲ ਦੱਸਾਂ, ਇੱਕ ਮਾਝੇ ਸਿਰਫ ਗੱਲ ਸੁਣੋ ਬਈ, ਪੂਰੀ ਜੀ ਮਾਝੇ ਪਿੱਛੇ ਇੱਧਰ ਲੈ ਆ, ਪੂਰੀ ਜੀ ਮਾਝੇ ਇੱਕ ਜੀ ਜੀ ਬਈ, ਸਿਰਫ ਉਹਦੇ ਖੂਬਸੂਰਤ ਨਹੀਂ, ਦੁੱਧ 30 ਲੀਟਰ ਕਰ ਗਈ ਏ, ਮੈਂ ਦੁੱਧ ਤੋਂ ਇਨਕਾਰੀ ਨਹੀਂ ਜੀ ਜੀ, ਦੁੱਧ 30 ਲੀਟਰ ਬਹੁਤ ਕਮਾਲ ਏ, ਕੋਈ ਸ਼ੱਕ ਨਹੀਂ ਜੀ ਜੀ, ਜਿਹੜੀ ਮੱਝ 30 ਲੀਟਰ ਕਰਦੀ ਏ ਬਹੁਤ ਚੰਗਾ ਏ, ਜਿਹੜੀ 30 ਤੋਂ ਉੱਤੇ ਕਰਦੀ ਏ ਨਾ ਉਹ ਤਾਂ ਬੜੀ ਕਮਾਲ ਮੱਝ ਏ। ਠੀਕ ਹੋ ਗਿਆ। ਜਿਹੜੀ ਮੱਝ ਇਸ, ਇਹ ਇੱਕ ਗੱਲ ਤੁਹਾਨੂੰ ਅੱਜ ਬੜੀ, ਇਹ ਸਾਡੇ ਦੋਸਤ ਇੱਧਰ ਪਿੱਛੇ ਹੋ ਜਾਓ, ਆ ਜਾਓ ਜੀ ਜੀ,
ਇਹ ਜਿਹੜੀ ਇਹ ਗੱਲ ਤੁਸੀਂ ਕੀਤੀ ਇੱਕ ਮੱਝ ਦੇਖੋ ਨਾ ਖੂਬਸੂਰਤ ਨਹੀਂ ਦੁੱਧ ਕਰ ਜਾਂਦੀ ਹੈ ਜੀ ਇੱਕ ਮੱਝ ਖੂਬਸੂਰਤ ਵੀ ਹੈ ਜੀ ਜੀ ਦੁੱਧ ਅਗਰ 30 ਲੀਟਰ ਮਸਲਨ ਕਰਦੀ ਹੈ ਕਿ ਕਰਦੀ ਹੈ ਇੱਕ ਮੱਝ ਦਾ ਪੂਰੀ ਜੀ ਮੱਝ ਐਵੇਂ ਜਿਵੇਂ ਗਵਾਹ ਲੈ ਲਈਆਂ ਜਿਵੇਂ ਸਾਡੇ ਗਵਾਲੀਆਂ ਨੇ ਬੰਨੀਆਂ ਹੋਈਆਂ ਨੇ ਜੀ ਜੀ ਉਸ ਤਰ੍ਹਾਂ ਦੀ ਮੱਝ 30 ਲੀਟਰ ਦੁੱਧ ਕਰ ਜੇ ਨਾ ਜੀ ਜੀ ਇੱਕ ਉਹ ਮੱਝ ਇੱਕ ਮੱਝ ਖੂਬਸੂਰਤ ਪੂਰੀ ਹੈ ਜੀ ਜੀ ਸਿਰ ਚੰਗਾ ਹੈ ਪੁੱਠਾ ਚੰਗਾ ਹੈ ਢਾਕਾਂ ਚੰਗੀਆਂ ਨੇ ਧੁੰਨੀ ਕੋੜੀ ਨਹੀਂ ਸਿਰ ਸੋਹਣਾ ਹੈ ਅੱਖ ਚੰਗੀ ਹੈ ਪੈਰ ਚੰਗਾ ਹੈ ਮੱਝ ਦੀ ਸੂ ਬਦਾਮ ਜਿੱਡੀ ਹੈ ਪੂਰੀ ਮੱਝ ਖੂਬਸੂਰਤ ਵੀ ਹੈ 30 ਕਿਲੋ ਦੁੱਧ ਕਰਦੀ ਹੈ ਇੱਕ ਕਰਦੀ ਹੈ 32 ਕਿਲੋ ਇੱਕ ਕਰਦੀ ਹੈ 30 ਲੀਟਰ ਅਗਰ ਇੱਕ ਮੱਝ ਦੇਖਣ ਦੀ ਚਲੋ ਕੁਝ ਨਹੀਂ ਅਗਰ ਉਹ 30 ਲੀਟਰ ਕਰਦੀ ਹੈ ਇੱਕ ਮੱਝ ਖੂਬਸੂਰਤ ਹੈ ਉਹ 30 ਲੀਟਰ ਵੀ ਕਰੇ ਕਮਾਲ ਅਸਲ ਜਾਨਵਰ ਉਹਦਾ ਹੈ ਬਈ ਦੋਨੇ ਚੀਜ਼ਾਂ ਤੇ ਕੰਮ ਕੀਤਾ ਹੈ ਮੇਰੀਆਂ ਜਿੰਨੀਆਂ ਤੁਸੀਂ ਪਹਿਲੇ ਮੱਝਾਂ ਚੁਆ ਗਏ ਹੋ ਜਿਹੜੀ ਲੱਖੀ ਮੱਝ ਜਾਂ ਹੀਨੋ ਮੱਝ ਜਿੰਨੀਆਂ ਪਹਿਲੇ ਚੁਆਈਆਂ ਨੇ ਤੁਸੀਂ ਦੇਖੋ 30 ਲੀਟਰ ਵੀ ਦੁੱਧ ਕੀਤਾ ਹੈ ਖੂਬਸੂਰਤ ਵੀ ਮੱਝਾਂ ਹੈ ਜਿਹੜੀਆਂ ਬਾਦਲ ਦੀਆਂ ਧੀਆਂ ਨੇ ਇਸ ਟਾਈਮ ਅਲਹਮਦੁਲਿਲਾ ਇਹ ਪਹਿਲੇ ਵੀ ਦੋਸਤਾਂ ਨੂੰ ਦਿਖਾਉਂਦੇ ਰਹੇ ਹਾਂ ਸਾਰੀ ਜ਼ਿੰਦਗੀ ਹੋ ਗਏ ਵਿਖਾਉਂਦਿਆਂ ਨੂੰ ਇਹ ਬਾਦਲ ਦੀਆਂ ਧੀਆਂ ਔਰ ਇਹ ਬਾਬਰ 3 ਦੀਆਂ ਧੀਆਂ ਅੱਲਾ ਦੇ ਫਜ਼ਲ ਨਾਲ ਖੂਬਸੂਰਤ ਵੀ ਹੋਣਗੀਆਂ ਇਨਸ਼ਾਅੱਲਾ 30 ਤੋਂ ਉੱਤੇ ਰਿਕਾਰਡ ਵੀ ਕਰਨਗੇ 30 ਦੇ ਉੱਤੇ ਰਿਕਾਰਡ ਕਰਨਗੇ ਉਹਨਾਂ ਦੇ ਮਾਮਾ ਵੀ ਚੰਗੀਆਂ ਹੋਈਆਂ ਤੇ ਅਗਤੋਂ ਇੱਕ ਹੋਰ ਦੱਸਾਂ ਨਹੀਂ ਕਿਉਂਕਿ ਮਾਰਕੀਟ ਵਿੱਚ ਅਵੇਲੇਬਲ ਨੇ ਐਵੇਂ ਹੀ ਹੈ ਜੀ ਉਹ ਵੀ ਹੈ ਤੁਹਾਨੂੰ ਇੱਕ ਹੋਰ ਦੱਸਾਂ ਜੀ ਜੀ ਇੱਕ ਮੱਝ ਮੇਰੀ 16 ਕਿਲੋ ਦੁੱਧ ਕਰਦੀ ਸੀ ਅੱਛਾ ਉਹਦੀ ਪਹਿਲਣਾ ਕੋਈ ਇਸ ਤਰ੍ਹਾਂ ਦੀਆਂ ਮੱਝਾਂ ਦੀਆਂ ਕੋਈ 4 ਮੱਝਾਂ ਪਹਿਲਣਾ ਸੂਈਆਂ ਹੋਈਆਂ ਨੇ ਤੁਸੀਂ ਯਕੀਨ ਕਰੋਗੇ ਉਹ ਮਾਵਾਂ ਨੂੰ ਕ੍ਰਾਸ ਕੀਤੀ ਉਹਨੇ ਪਹਿਲਣਾ ਨੇ ਤੇ ਆਜੀ ਸਾਹਿਬ ਥੋੜਾ ਜਿਹਾ ਇਹ ਵੀ ਦੱਸ ਦਿਓ ਕਿ ਇਹਨਾਂ ਦੇ ਕਿਉਂਕਿ ਦੁੱਧ ਤਾਂ ਮੱਝਾਂ ਸਾਰੀਆਂ ਕਰਦੀਆਂ ਨੇ ਕੁਝ ਮੱਝਾਂ ਹੁੰਦੀਆਂ ਨੇ ਉਹ ਦੁੱਧ ਵੀ ਚੰਗਾ ਕਰਦੀਆਂ ਨੇ ਪੀਕ ਤੇ ਫਿਰ ਉਹ ਲੰਬਾ ਅਰਸਾ ਦੁੱਧ ਵੀ ਦਿੰਦੀਆਂ ਨੇ ਗੱਭਰ ਹੋਣ ਤੋਂ ਬਾਅਦ ਇਹਨਾਂ ਦੀ ਹਿਸਟਰੀ ਦੇ ਵਿੱਚ ਇਹ ਕੀ ਚੀਜ਼ ਹੈ ਇਹ ਜਿਹੜੀ ਇਹ ਗੱਲ ਕੀਤੀ ਹੈ ਨਾ ਤੁਸੀਂ ਬਾਈ ਜਾਨ ਜਿਹੜੀ ਇਹ ਨਸਲਾਂ ਨੇ ਨਾ ਅਲਹਮਦੁਲਿਲਾ 10 ਮਹੀਨਿਆਂ ਤੱਕ ਦੁੱਧ ਦੇਣਗੀਆਂ ਅਰੀਆਂ ਝੋਟੀਆਂ ਜਿਹੜੀਆਂ ਇਹਨਾਂ ਦੀਆਂ ਆ ਰਹੀਆਂ ਅਲਹਮਦੁਲਿਲਾ ਅਲਹਮਦੁਲਿਲਾ ਪਹਿਲੇ ਦੇਖੋ ਨਾ ਇਹਨਾਂ ਦੀਆਂ ਝੋਟੀਆਂ ਥੀਆਂ ਜਿਹੜੀਆਂ ਪਹਿਲੇ ਮਲੰਗ ਦੀਆਂ ਬਾਬਰ ਵਨ ਦੀਆਂ 2 ਦੀਆਂ ਸਾਰੀਆਂ ਚੁਆਉਂਦੇ ਰਹੇ ਆ ਅੱਛਾ ਆਈ ਸਾਹਿਬ ਤੁਹਾਨੂੰ ਜਿਹੜੀ ਤੁਸੀਂ ਮਿਹਨਤ ਕੀਤੀ ਹੈ ਔਰ ਤੁਸੀਂ ਨਸਲ ਬਣਾਈ ਹੈ ਤੁਸੀਂ ਇਸ ਤੇ ਫੁੱਲ ਮੈਂ ਅਲਹਮਦੁਲਿਲਾ ਇਧਰ ਸੁਣੋ ਇਹ ਬੜੀ ਜੁਰਤ ਨਾਲ ਹੀ ਗੱਲ ਕਰਦਾ ਜੀ ਲੋਕ ਕੋ ਇਹ ਸਾਡੇ ਜਿਹੜੇ ਉਹ ਨਵੇਂ ਨੇ ਅੱਲਾ ਉਹਨਾਂ ਦਾ ਭਲਾ ਕਰੇ ਮੈਂ ਦੁਆ ਦਿੰਨਾ ਉਹਨਾਂ ਨੂੰ ਮੈਂ ਦਿਲੀ ਦੁਆ ਦਿੰਨਾ ਮੈਨੂੰ ਅਲਹਮਦੁਲਿਲਾ ਆਪਣੀ ਮਿਹਨਤ ਤੇ ਇੱਕ ਬਹੁਤ ਬੜਾ ਫਖਰ ਹੈ ਬਹੁਤ ਬੜੀ ਇੱਕ ਅਲਹਮਦੁਲਿਲਾ ਜੁਰਤ ਨਾਲ ਗੱਲ ਕਰਦਾ ਮੈਨੂੰ ਮੈਂ ਐਡਾ ਮੁਤਮੀਨ ਆ ਮੇਰੇ ਦੋਸਤ ਜਦੋਂ ਆ ਕੇ ਗੱਲ ਕਹਿੰਦੇ ਨੇ ਹਾਜੀ ਸਾਹਿਬ ਤੇਰੇ ਝੋਟੇ ਦੀਆਂ ਧੀਆਂ ਨੇ 30 ਲੀਟਰ ਦੁੱਧ ਕੀਤਾ ਹੈ ਇਸ ਤੋਂ ਵੱਡੀ ਗੱਲ ਮੇਰੇ ਵਾਸਤੇ ਇੱਜ਼ਤ ਮਕਾਮ ਦੀ ਕਿਹੜੀ ਗੱਲ ਹੈ ਠੀਕ ਹੋ ਗਿਆ ਮੇਰਾ ਕੱਲਾ ਨਹੀਂ ਕਹਿੰਦਾ ਪਾਕਿਸਤਾਨ ਪੂਰੇ ਨੇ ਮੇਰੇ ਮੱਝਾਂ ਜਿਹੜੇ ਦੋਸਤ ਆਉਂਦੇ ਨੇ ਨਾ ਬੇਸ਼ੁਮਾਰ ਉਹਨਾਂ ਸਭ ਨੇ ਵੇਖਿਆ ਕੋਈ ਮੈਂ ਕੱਲਾ ਨਹੀਂ ਕਹਿੰਦਾ ਤੁਸੀਂ ਚੁਆ ਕੇ ਗਏ ਹੋ ਜੀ ਜੀ ਇੱਕ ਮੱਝ ਦੇਖੋ ਨਾ ਜੀ ਜੀ ਅੱਛਾ ਆਈ ਸਾਹਿਬ ਇਸ ਦੇ ਨਾਲ ਐਂਡ ਉਤੇ ਅਸੀਂ ਇਹ ਪੁੱਛਾਂਗੇ ਕਿ ਤੁਸੀਂ ਇਹਨਾਂ ਦੇ ਸੀਮਨ ਜਿਹੜੇ ਹਨ ਉਹ ਅਵੇਲੇਬਲ ਕੀਤੇ ਨੇ ਜੀ ਕਾਫੀ ਦੋਸਤਾਂ ਦੇ ਉਸ ਦੇ ਉੱਤੇ ਰਿਕੁਐਸਟ ਉੱਤੇ ਔਰ ਕਾਫੀ ਦੋਸਤਾਂ ਦੇ ਕਮਨ ਦੇ ਇਹਨਾਂ ਦੇ ਸੀਮਨ ਹੋਣੀ ਅਵੇਲੇਬਲ ਨੇ ਬਿਲਕੁਲ ਸੀਮਨ ਮਿਲ ਸਕਦੇ ਨੇ ਪਰ ਅਸੀਂ ਉਹ ਕੰਮ ਨਹੀਂ ਕੀਤਾ ਅਸੀਂ ਤਾਂ ਸਦਕਾ ਜਾ ਰਹੀ ਹੈ ਸਮਝ ਕੇ ਨਾ ਉਹ ਸਾਡੇ ਅੱਗੇ ਜਿਹੜੇ ਪੁਰਾਣੇ ਸ਼ੌਕੀਨ ਥੇ ਨਾ ਉਹ ਇਧਰ ਲਾਇਆ ਪੁੱਤਰ ਜੀ ਜੀ ਜਿਹੜੇ ਪੁਰਾਣੇ ਸ਼ੌਕੀਨ ਥੇ ਉਹ ਤੇ ਕੱਟੇ ਜ਼ਿਬਾ ਕਰਾ ਦਿੰਦੇ ਥੇ ਅਸੀਂ ਇਹਨਾਂ ਦੇ ਨਾ ਅਸੀਂ ਸਦਕਾ ਜਾ ਰਿਹਾ ਸਮਝ ਕੇ ਅਸੀਂ ਕਿਹਾ ਲਾਓ ਸਾਡੇ ਦੋਸਤ ਜਿਨ੍ਹਾਂ ਉਹ ਜਿਹਦੇ ਜਨਾਬ ਵੀ ਸ਼ਾਮਲ ਨੇ ਬੜੇ ਦੋਸਤ ਸ਼ਾਮਲ ਥੇ ਇਹਨਾਂ ਦੇ ਸੀਮਨ ਅਸੀਂ ਤਾਂ ਬਣਾ ਕੇ ਇਹ ਕੀਤਾ ਵੀ ਚਲੋ ਹਰ ਬੂਹੇ ਤੇ ਮੱਝ ਅੱਛੀ ਤੋਂ ਅੱਛੀ ਪੈਦਾ ਹੋਵੇ ਜੀ ਜੀ ਦੋਸਤੋ ਇਹਨਾਂ ਦੇ ਸੀਮਨ ਵਾਸਤੇ ਤੁਸੀਂ ਰਾਣਾ ਅਮੀਰ ਸਾਹਿਬ ਨਾਲ ਰਾਬਤਾ ਕਰ ਸਕਦੇ ਹੋ ਨੰਬਰ ਹੀ ਸਕਰੀਨ ਤੇ ਅਸੀਂ ਚਲਾ ਦੇਵਾਂਗੇ ਵੈਸੇ ਵੀ ਤੁਸੀਂ ਰਾਣਾ ਸਾਹਿਬ ਨਾਲ ਰਾਬਤਾ ਕਰ ਸਕਦੇ ਹੋ ਹਾਜੀ ਸਾਹਿਬ ਨੇ ਬੜੀ ਜੁਰਤ ਨਾਲ ਉਹਨਾਂ ਨੇ ਕਿਹਾ ਜੀ ਮੇਰੀ ਸਮਝ ਦੇ ਮੁਤਾਬਿਕ ਔਰ ਮੇਰੀ ਜਿਹੜੀ ਮਿਹਨਤ ਹੈ ਉਸ ਦੇ ਮੁਤਾਬਿਕ ਮੈਂ 100% ਇਹ ਕਹਿ ਸਕਦਾ ਕਿ ਤੁਸੀਂ ਜਿਹੜੀ ਵੀ ਮੱਝ ਨੂੰ ਇਸ ਦਾ ਇਹਨਾਂ ਦਾ ਸੀਮਨ ਰਖਵਾਓਗੇ ਜਾਂ ਜਿਹੜੀ ਤੁਸੀਂ ਨਸਲ ਅੱਗੇ ਵਧਾਓਗੇ ਇਨਸ਼ਾਅੱਲਾ ਤਾਲਾ ਮਾਵਾਂ ਤੋਂ ਚੰਗੀਆਂ ਹੋਣਗੀਆਂ ਅੱਲਾ ਦੇ ਫਜ਼ਲ ਇਨਸ਼ਾਅੱਲਾ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ 20 ਲੀਟਰ ਵਾਲੀ ਮੱਝ ਨੂੰ ਇਹਨਾਂ ਦਾ ਸੀਮਨ ਯੂਜ਼ ਕਰਵਾ ਕੇ 25 ਤੇ ਲੈ ਕੇ ਜਾਂਦੇ ਹੋ 24 ਤੇ ਲੈ ਕੇ ਜਾਂਦੇ ਹੋ ਜਾਂ ਤੁਸੀਂ 7-8 ਵਾਲੀ ਨੂੰ ਸੀਮਨ ਰਖਵਾ ਕੇ ਬਾਈ ਜਾਨ 5 ਲੀਟਰ ਇਹਨੂੰ ਰਖਾਨ ਜੀ ਜੀ ਦੂਰ ਦੀ ਗੱਲ ਹੈ 5 ਲੀਟਰ ਰਖਾਨ ਜੀ ਜੀ ਤੇ ਇਨਸ਼ਾਅੱਲਾ ਫਰਕ ਤੇ ਜ਼ਰੂਰ ਆਏਗਾ ਨਾ ਫਰਕ ਆਏਗਾ ਕਿਉਂ ਨਹੀਂ ਆਏਗਾ ਅੱਲਾ ਦਾ ਕੁਰਾਨ ਹੈ ਨਸਲ ਤੇ ਨਸਲ ਜਾਂਦੀ ਹੈ ਅੱਲਾ ਦਾ ਕੁਰਾਨ ਕੋਈ ਇਨਕਾਰ ਨਹੀਂ ਕਰ ਸਕਦਾ ਤੇ ਦੂਸਰੀ ਗੱਲ ਹੈ ਕਿ ਹਾਜੀ ਸਾਹਿਬ ਨੂੰ ਬਾਬਰ 3 ਜ਼ਿਆਦਾ ਪਸੰਦ ਹੈ ਲੇਕਿਨ ਹਾਜੀ ਸਾਹਿਬ ਨੇ ਬਾਦਲ ਦੀਆਂ ਬੜੀਆਂ ਤਾਰੀਫਾਂ ਕੀਤੀਆਂ ਨੇ ਔਰ ਇਹ ਆਖਿਆ ਕਿ ਇਹ ਬਾਦਲ ਦੀਆਂ ਝੋਟੀਆਂ ਬਾਬਰ 2 ਤੇ ਬਾਬਰ 1 ਤੋਂ ਮੈਂ ਇਨਸ਼ਾਅੱਲਾ ਜਿਹੜੇ ਦੋਸਤਾਂ ਨੇ ਆਈਕਰ ਹੋ ਕਰੋ ਜਿਹੜੇ ਦੋਸਤਾਂ ਨੇ ਪਹਿਲੇ ਵੇਖੀਆਂ ਨੇ ਜੀ ਮਲੰਗ ਦੀਆਂ ਵੇਖੀਆਂ ਨੇ ਬਾਬਰ 1 ਦੀਆਂ ਵੇਖੀਆਂ ਨੇ ਬਾਬਰ 2 ਦੀਆਂ ਵੇਖੀਆਂ ਨੇ ਜੀ ਇਹਦੀਆਂ ਝੋਟੀਆਂ ਜਵਾਨ ਹੋਈਆਂ ਨੇ ਹੁਣ ਜੀ ਜੀ ਹੈ ਖੀਰੀਆਂ ਜੀ ਜੀ ਬੜੇ ਮਾਸ਼ਾਅੱਲਾ ਬੜੇ ਖੂਬਸੂਰਤ ਬੜੇ ਕੱਦ ਨੇ ਉਹ ਇਨਸ਼ਾਅੱਲਾ ਤੁਹਾਨੂੰ ਲੋਕ ਗਵਾਹੀ ਦੇਣਗੇ ਖੂਬਸੂਰਤ ਵੀ ਨੇ
दुध भी अलहमदुलिल्लाह रिकॉर्ड। बाकी अच्छा थोड़े दूजे संडे दे सीमन भी अवेलेबल ने मार्केट जी बिल्कुल। वो किंग अपना मलंग ब्लैक ब्लैक रोज हो गया जी, मलंग हो गया, मलंग हो गया, वो किंग में वो अपना मिल्क टाइगर हो गया, किंग मेकर देते हले चलो हुन बनवावांगे वो जेड़ा अपना लपरी माई दा पुत्र है जी जी, जिदा 52 लीटर रिकॉर्ड है जी जी, वर्ल्ड रिकॉर्ड, वो वर्ल्ड रिकॉर्ड ओदा भी वो बच्चा अपने कोल है। अच्छा इना दे सीमन राणा साहब कोले मिलनगे, राणा वीर जी राणा साहब कोले सर असि दा चलो इंशाल्लाह ताला जी अस दा प्लेट च रख के सर राणा साहब नु दे दिते ने। चलो जी ए उम्मीद है कि जेड़ी काविश है साडी हाजी साहब दी और राणा साहब दी ए रंग ले आवेगी। अच्छा जेड़े दोस्त ना मैं एक और करना चाहना जी जी, कई दोस्तां नु ना वो साढ़े जड़े नवे अल्लाह उन्हों का भला करे, मैं तो दुआ गो उन्होंने वास्ते जी जी, वो झोटियां ते मझां ते इतराज करते हैं वो सीमन ना रखान जड़े नु इतराज है ना यार झोटे चंगे नहीं जी जी, मैं किसी नु कहां ना भी ये झोटे चंगे ने सीमन रखो, मैं ते आज तक कोई नहीं दस सकता मैं किसी नु जबरदस्ती किया हो सीमन। गल सुनो जेड़े दोस्त तनकीज है झोटिया बारे करते ने उन्होंने कहो सीमन ना रखान, मैं तो उन्होंने वास्ते किया ही नहीं जी जी, अगर खान तो बिस्मिल्ला ना रखान तो जेड़ी चीज कोई शय नहीं लेनी वो सानू वापस कर दें। ठीक हो गया, ठीक कोई लाजमी तो नहीं। आयशा बहुत शुक्रिया, नेक्स्ट ਤੁਹਾਡਾ ਮੰਝਾਂ ਦੇ ਵਿੱਚ ਇੰਟਰਵਿਊ ਕਰਦੇ ਆ। ਉਹ ਮੈਂ ਉਹ ਪਿਛਲੇ ਦਿਨਾਂ ਚ ਤੁਹਾਡੇ ਬੜੀ ਉਹ ਆਯਸ਼ਾ ਅਗਲੀ ਵੀਡੀਓ ਵਿੱਚ।